ਜੇ ਖੇਤੀ ਕਰਨੀ ਸੀਗੀ ਫਿਰ ਲਾਅ ਕਿਉਂ ਕੀਤੀ। ਗੱਲ ਆਏ ਆ ਜੀ ਵੀ 90% ਬੱਚਿਆਂ ਦੀ ਨਾ ਪੜ੍ਹਾਈ ਖਤਮ ਹੋ ਜਾਂਦੀ ਹੈ, ਪਰ ਉਹਨਾਂ ਨੂੰ ਅੱਗੇ ਨਹੀਂ ਸਮਝ ਆਉਂਦਾ ਹੈਗਾ ਵੀ ਲਾਈਫ 'ਚ ਕਰਨਾ ਕੀ ਆ। ਅਤੇ 10% ਜਿਨ੍ਹਾਂ ਨੂੰ ਪਤਾ ਹੁੰਦਾ ਬਹੁਤ ਲੱਕੀ ਹੁੰਦੇ ਨੇ ਉਹ। ਪਰ ਮੈਂ ਆਉਂਦਾ ਸੀਗਾ ਉਹ 90% ਦੇ ਵਿੱਚ। ਅਤੇ ਆਪਣੇ ਇੰਡੀਆ 'ਚ ਐਂ ਤਾਂ ਹੁੰਦਾ ਨਹੀਂ ਹੈਗਾ ਵੀ +2 ਤੋਂ ਬਾਅਦ ਆਪਾਂ ਇੱਕ ਗੈਪ ਈਅਰ ਲੈ ਲਈਏ ਫਿਗਰ ਆਊਟ ਕਰਨ ਲਈ ਵੀ ਕੀ ਕਰਨਾ ਜ਼ਿੰਦਗੀ 'ਚ। ਨਾ, ਕੋਈ ਨਾ ਕੋਈ ਡਿਗਰੀ ਤਾਂ ਕਰਨੀ ਪੈਣੀ ਆ। ਅਤੇ ਆਪਣੇ ਆਮ ਤੌਰ 'ਤੇ ਪਤਾ ਕੀ ਹੁੰਦਾ, ਜੇ ਫੈਮਿਲੀ ਦਾ ਇੱਕ ਬੰਦਾ ਕਿਸੇ ਇੱਕ ਫੀਲਡ 'ਚ ਆ ਨਾ ਤਾਂ ਸਾਰੀ ਫੈਮਿਲੀ ਨੂੰ ਬਸ ਉਸੇ ਫੀਲਡ ਬਾਰੇ ਪਤਾ ਹੁੰਦਾ। ਅਤੇ ਮੇਰੀ ਫੈਮਿਲੀ 'ਚ ਉਹ ਫੀਲਡ ਸੀਗਾ ਲਾਅ। ਮੇਰੇ ਤਾਇਆ ਜੀ ਜੱਜ ਨੇ, ਤਾਂ ਸਾਨੂੰ ਬਸ ਲਾਅ ਬਾਰੇ ਪਤਾ ਸੀਗਾ। ਮੇਰੇ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੇ ਬਸ ਲਾਅ ਕੀਤਾ।